सुखपाल सिंह खहरा की अज तीजी पेशी है। ईडी वालों हिरासत में लिया गया, सी 7 दिन का रिमांड से, अज 7 दिन का रिमांड खत्म होया, अज पेश किया गया। वड्डी गिणती दे विच अज मोहाली कोर्ट दे विच समर्थक भी मौजूद रहे ने सुखपाल सिंह खहरा दे। सुखपाल सिंह खहरा जिंदाबाद दे नारे भी लगते नजर आ रहे हैं कोर्ट दे विच। साडे नाल उन्हां दे बेटे महताब खहरा मौजूद ने। किवें लग रहा कि अज समर्थक भी वड्डी गिणती दे विच आए ने? पहला जो पेशियां दो होईयां सी तुसीं कल्ले सी, हुण लग रहा कि पूरा अज भलाथी नहीं पूरा पंजाब ही आ रहा, वख-वख जिलियां तों लोक इत्थे आए ने। देखो ये लोग जिहड़े आए ने ना जी, ये वो अखलाकी लोग ने जिन्हां दी लड़ाई मेरे फादर ने लड़ी। जब तुसीं पिंडां विच जाके पंजाब पक्षी गल करोगे तो तुहाडा ओदा सबूत ये सारे लोग ने जो साडा साथ देण आए। मैं इहनां दा देण नहीं दे सकदा, मैं इत्थे तक तां इहनां नूं शायद पानी भी नहीं पुछ पाया। अज ये अपने आप मुहारे लोग आए ने, अपने दिलों में रोस लैके आए ने। इन्हां दे अखां विच ओह गल देखदा जो मेरे फादर की अखा च। सो मैं धन्नवाद करदा सारे कल्ले कल्ले आए इत्थे इंसान का। मैं इन्हां दा कल्ला कल्ला चलिया कदम मेरे सिर मत्थे ते। किवें देखदे हो अज तीजी पेशी है सुखपाल सिंह खहरा दी? इस तों बाद ईडी फिर रिमांड मंग रहा दोबारा कि सानू 14 दिनों का रिमांड जिहड़ा ओह सानू चाहीदा ही चाहीदा। किवें हिरासत दे विच कहिंदे बदसलूकी भी होई है सुखपाल सिंह खहरा दे नाल? देखो जिथे तक रिमांड की गल है, ए किस अंदर मैं कोर्ट विच भी खड़ा सी, बेबुनियाद या अधूरियां गल्लां इन्होंने जो है कोर्ट दे अगे रखियां। या तो यह साबित करन कि असी 7 दिनों च यह कार्रवाई की, यह सवाल किए तो यह जवाब इस करके वो सानू अगले होर रिमांड चाहिए। लेकिन ऐसी कोई गल कोर्ट दे अगे पेश नहीं कर सके। सर तुसी मेरी गल सुनो, असी सानू साडे घर च 9 मार्च 2021 नू छापा पैंदा, कोई रिकवरी नहीं होंदी, कोई पैसा तुहाडे कोल कोई खबर नहीं आई। उस तो बाद मेरे फादर नू 10 बार दिल्ली समन किया जाता, 12वीं बार अरेस्ट पैंदी है। जे कोई कार्रवाई ऐसी जो 9 महीनों च नहीं कर पाए तो 7 दिन की रिमांड च नहीं कर पाए, अगले 7 दिनों की कर सकते हैं? सो कितें ना कितें ये सियासी इहदा रूप रंग रूप है। जिहड़े इत्थे रिमांड मंग रहे ने इन्हां नू हिदायत जो आती है उत्तों आती है, उत्तों कहा जाता कि इहनू अंदर सुखपाल सिंह खहरा की रिमांड मंगो कि इदा लगे जी बहुत वड्डा क्रिमिनल। मेरे फादर क्रिमिनल नहीं है, ठीक है। तुसीं इहनां नू अज जेल में धक्के झूठ बोल के गैर कानूनी तौर अनकॉन्स्टिट्यूशनली और इलीगली अंदर कर दिता, तुसी सोच नू जेल च नहीं बंद कर सकते। लगता है कि चोणा भी आने वाली ने, थोड़ा चिर ही रह गया कोड ऑफ कंडक्ट लग जाएगा, विधानसभा चोणा आने वाली ने, कि लगता है सियासी तौर पर परेशान किया जा रहा? तुसी भी कमांड सामभ ली है भलाथ हल्के? मैं नहीं कुछ, मैं तो लोगों ने प्यार दिता है। मैं तो जो वो बोलना चल कट्ठे चाहते हैं वह बोलना चाहते हैं, जुबान मेरी है बस। सो सियासी ये जो एजेंडा से हम बेनकाब हो गया ना। ये चाहते सी कि जोड़े भी साढ़े विरोधी ने चाहे उपर अंदर थले जिथे भी लुके बैठे ने, उन्होंने मैं समय आते मूँह तोड़ जवाब भी देवे। तो ये जो लड़ाई है भावें इलैक्शन होए या पंजाब पक्षी लड़ाई होए, वो सुखपाल सिंह खहरा ही लड़ेंगे। लगता हर बार इदा जो चोणा आदियां ने उदो ईडी के छापे बजते हैं, चाहे वह हिमाचल के सबका मुख्यमंत्री हो, चाहे होर भी राजनेता व्डे व्डे हो। मनप्रीत सिंह एली के घर भी जी वो भी रेड पई है ईडी की। कि लगता कि तू किस तरीके सियासी तौर पर सारे नेतावान परेशान किया जाता, जिस तरीके बीजेपी हमेशा ही इदा करती, इल्जाम लगते हैं भाजपा के उत्ते? देखो इन्होंने, मैं तुम्हें एक सिंपल जी गल दसदा, बाकी सूबा इन्होंने धक्का किया, जिथे जिथे धक्का किया अपने सियासी विरोधियों के उत्ते किया। तुसी जे हुण आपां जे रिकॉर्ड कढवाईए ना, मैनूं तां पता, तुसी अपना रिसर्च करना, 2014 च बीजेपी की सरकार आती है, कन्याकुमारी तो कश्मीर तो लैके कन्याकुमारी तक एक बीजेपी के लीडर जिहड़े ईडी दे उत्ते रेड पई होए, जिहदे उत्ते ईडी की रेड पई होए या आईटी की रेड पई होए या सीबीआई की रेड। इस तो इहदा मतलब ये कि बीजेपी वाले सारे साफ ने, तो जिहड़े बीजेपी के खिलाफ बोलते हैं वह सारे गंदे ने। सो इहनां दा एक ए जो ईडी है या सीबीआई है, इन्होंने डिपार्टमेंट नहीं, इन्हों की डांग है, अपनी डांग चलाना चाहते, कितने तक के चला सकते हैं वो कितने, और लोग कितना धक्का सह सकते हैं ये तो समय ही दसूगा जी। एक जी मेरा सवाल सी कि कांग्रेस के वड्डे नेता जिहड़े ने चुप नज़र आ रहे हैं, हाले भी सुखपाल सिंह खहरा नूं लैके कि एड्डा वड्डा ईडी की रेड जी पै गई है, हिरासत में लै लिया, काफ़ी दिन हो गए हैं। नहीं देखो मैं कोई सियासी टिप्पणी नहीं कर सकता, मैं सारे लीडरों तो बहुत छोटा है, मैं तो एक वकील हाँ। एक गल कहना भी गलत है कि किसी ने साथ नहीं दिता। नवतेज सिंह चीमा MLA साहब सुल्तानपुर लोधी, MLA हरमिंदर सिंह गिल जी, रवनीत सिंह बिट्टू, मैं शायद कोई नाम भुल ना जावा, मेरे तो इदां दी गलती ना करवा दिओ। बट देखो लीडर्स साथ दे रहे ने, ऐसा कहना गलत है। उस तो वध जो आ लोगों का हजूम आ जाया आया साथ, इहदे नाल इह प्रूफ हुंदा कि चलो ग्राउंड लैवल ते मेरे फादर की सपोर्ट बहुत सारी। सब
तो बाद तुहानूं की लगदा यूएपीए खिलाफ जिहड़े आ बोले सी सुखपाल सिंह खहरा पंजाब दे हक्कां दी गल कीती सी इस करके जिहड़ा तुहानूं लगदा कि निशाने ते लिया गया सुखपाल सिंह खहरा नूं? सर मेरे फादर ना अज दी नहीं लड़ाई लड़ रहे, मेरे फादर शायद तुसीं आपां हुण तुसीं आपां फॉलो करना शुरू कीते, मैं तां उहनां नूं 1997 दे आप पलथ वाले खड़े आ 1997 विच ਪਲੱਥ ਤੋਂ ਇਹ ਜੱਦੋਜਹਿਦ ਸ਼ੁਰੂ ਹੋ ਚੁੱਕੀ ਸੀ। ਇਹ ਜੋ ਅੱਜ ਵਾਪਰਿਆ ਸਾਡੇ ਨਾਲ, ਮੇਰੇ ਨਾਲ ਜਾਂ ਮੇਰੇ ਫਾਦਰ ਨਾਲ, ਇਸ ਦੇਸ਼ ਵਿੱਚ ਇਹ ਸੱਚ ਬੋਲਣ ਦਾ ਨਤੀਜਾ ਹੈ, ਤਾਂ ਇਹ ਹੋਇਆ। ਹੁਣ ਅੱਗੇ ਕੀ ਤੁਹਾਡਾ ਕਰੋਗੇ ਅੱਗੇ ਲੀਗਲ, ਜਿਹੜੀ ਤੋਂ ਪਿਛਲੀ ਵਾਰ ਵੀ ਕਿਹਾ ਸੀ ਲੀਗਲ ਐਕਸ਼ਨ ਲਵਾਂਗੇ ਪਰ ਛੁੱਟੀਆਂ ਆ ਗਈਆਂ ਨੇ, ਫਿਰ ਲੱਗਦਾ ਫਿਰ ਰਸਤੇ ਵਿੱਚ ਜਾਣਗੇ ਸੁਖਪਾਲ ਸਿੰਘ ਖਹਿਰਾ? ਬੇਲ ਐਪਲੀਕੇਸ਼ਨ ਜਿਹੜੀ ਫਾਈਲ ਕਰੋਗੇ, ਕੋਈ ਆਰਡਰ ਆਉਂਦਾ ਤਾਂ? ਬੇਲ ਐਪਲੀਕੇਸ਼ਨ ਦਾ ਵੀ ਪ੍ਰੋਸੀਜਰ ਹੁੰਦਾ, ਮੈਂ ਲਾਇਰ ਹਾਂ। ਜੇ ਤੁਸੀਂ ਬੇਲ ਐਪਲੀਕੇਸ਼ਨ ਮੂਵ ਕਰਦੇ ਹੋ ਤੁਸੀਂ ਪਹਿਲੇ ਰਿਮਾਂਡ ਵਿੱਚ ਬੇਲ ਐਪਲੀਕੇਸ਼ਨ ਨਹੀਂ ਮੂਵ ਕਰਦੇ, ਇਹ ਆਪਣਾ ਇੱਕ ਪ੍ਰੈਕਟਿਸ ਹੈ ਜੋ ਬਹੁਤ ਦੇਰ ਤੋਂ ਚੱਲਦੀ ਆ ਰਹੀ ਹੈ। ਜਦ ਵੀ ਤਾਂ ਆਪਾਂ ਬੇਲ ਐਪਲੀਕੇਸ਼ਨ ਮੂਵ ਕਰਾਂਗੇ ਉੱਤੇ ਨੋਟਿਸ ਹੁੰਦਾ, ਜੋ ਕਾਰਵਾਈ ਹੁੰਦੀ ਉਹ ਤਾਂ ਸਾਨੂੰ ਦੇਖਣੀ ਹੀ ਪੈਣੀ ਹੈ ਸਰ, ਅਸੀਂ ਕਾਨੂੰਨ ਤੋਂ ਬਾਹਰ ਥੋੜੋ ਹਾਂ। ਠੀਕ ਹੈ, ਤੁਸੀਂ ਸਾਨੂੰ ਧੱਕਾ ਫਸਾ ਲਿਆ, ਲੇਕਿਨ ਅਸੀਂ ਤਾਂ ਲਾਈਨ ਸਿਰ ਚੱਲਣ ਵਾਲੇ। ਉਸ ਦੇ ਵਿੱਚ ਕੀ ਹੋਇਆ ਸੀ ਸੁਖਪਾਲ ਸਿੰਘ ਖਹਿਰਾ, ਤੁਸੀਂ ਕੜਾ ਵੀ ਉਤਰਵਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਦੇ? ਉਹ ਜੀ ਬਿਲਕੁਲ, ਪੰਜਵੇਂ ਦਿਨ ਸਾਨੂੰ ਖਬਰ ਆਈ ਕਿ ਮੇਰੇ ਫਾਦਰ ਦੇ ਨਾਲ ਅਨਮੁੱਖੀ ਵਤੀਰਾ ਕੀਤਾ ਜਾ ਰਿਹਾ ਜੇਲ੍ਹ ਦੇ ਅੰਦਰ, ਬਦਸਲੂਕੀ ਕੀਤੀ ਜਾ ਰਹੀ ਹੈ। ਲੇਕਿਨ ਇੱਥੇ ਤੱਕ ਗੱਲ ਆ ਚੁੱਕੀ ਸੀ ਕਿ ਉੱਥੇ ਖੜੇ ASI ਨੇ ਮੇਰੇ ਫਾਦਰ ਨੂੰ ਇਹ ਵੀ ਕਿਹਾ ਕਿ ਤੁਸੀਂ ਆਪਣਾ ਕੜਾ ਉਤਾਰੋ। ਇਹ ਇੱਕ, ਮੈਂ ਇਹਦੇ ਬਾਰੇ ਕੀ ਕਹਾਂ ਕਿ ਮੈਨੂੰ ਬੜਾ ਦੁੱਖ ਹੋਇਆ, ਸਾਡੀ ਸੋਚ ਅਤੇ ਸਾਡੀ ਪਹਿਚਾਣ 'ਤੇ ਕਿਸੇ ਨੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਮੈਂ ਆਪ ਕੁਛ ਨਹੀਂ ਕਰ ਸਕਦਾ, ਤੁਹਾਨੂੰ ਸਾਰਿਆਂ ਨੂੰ ਰਾਤ ਨੂੰ ਮੈਂ ਮੈਸੇਜ ਕੀਤਾ, ਤੁਹਾਨੂੰ ਸਾਰਿਆਂ ਨੂੰ ਮੈਸੇਜ ਪਹੁੰਚਿਆ। ਮੇਰੀ ਜੋ ਲੜਾਈ ਹੈ ਮੈਂ ਸ਼ਾਇਦ ਇਕੱਲੇ ਨਹੀਂ ਲੜ ਸਕਦਾ, ਕਾਨੂੰਨੀ ਲੜਾਈ ਮੈਂ ਲੜ ਸਕਦਾ, ਮੇਰੇ ਲੱਤਾਂ ਜ਼ੋਰ ਹੈ, ਲੇਕਿਨ ਲੋਕਾਂ ਦੇ ਕਚਹਿਰੀ 'ਚ ਇਹ ਗੱਲ ਜਾਣੀ ਬਹੁਤ ਜ਼ਰੂਰੀ ਹੈ ਕਿ ਅੰਦਰ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਸੋ ਅੱਜ ਉਸ ਪ੍ਰੈਸ਼ਰ ਕਰਕੇ ED ਦੇ ਸੀਨੀਅਰ ਅਫੀਸ਼ਲਸ ਨੇ ਮੈਟਰ ਨੂੰ ਰਿਜ਼ੋਲਵ ਕਰਵਾਇਆ ਅਤੇ ਮੇਰੀ ਸਿਸਟਰ ਨੇ ਉਸ ਦਿਨ ਜਾ ਕੇ ਮੇਰੇ ਫਾਦਰ ਦੀ ਜੋ ਹੈ ਫਾਸ ਤੋੜਵਾਇਆ। ਹੁਣ ਮੈਨੂੰ ਪਿੱਛੇ ਮੈਸੇਜ ਆ ਰਿਹਾ ਕਿ ਉੱਤੇ ਮੈਨੂੰ ਬੁਲਾ ਰਹੇ ਨੇ। ਪੰਜਾਬ ਵਾਸੀਆਂ ਨੂੰ ਕਹਿਣਾ ਚਾਹੋਗੇ, ਪੂਰਾ ਪੰਜਾਬ ਹੁਣ ਸੁਖਪਾਲ ਸਿੰਘ ਖਹਿਰਾ ਦੇ ਨਾਲ ਨਜ਼ਰ ਆ ਰਿਹਾ, ਇੱਥੋਂ ਕਿ ਕਈ ਇਹ ਨੌਜਵਾਨ ਜਿਹੜੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਬੋਲਦੇ ਨਜ਼ਰ ਆ ਰਹੇ ਨੇ। ਹੱਥ ਜੋੜ ਸਕਦਾ ਮੈਂ? ਮੈਂ ਉਹਨਾਂ ਨੂੰ ਕੁਛ ਕਹਿ ਨਹੀਂ ਸਕਦਾ, ਮੇਰਾ ਐਡਾ ਕੋਈ ਲੈਵਲ ਨਹੀਂ, ਮੈਂ ਕੋਈ ਲੀਡਰ ਨਹੀਂ ਹੈ, ਮੈਂ ਤਾਂ ਇੱਕ ਬਸ ਆਪਣਾ ਫਰਜ਼ ਲਭਾ ਰਿਹਾ। ਮੇਰੇ ਫਾਦਰ ਨੇ ਪੰਜਾਬ ਦੇ ਲੋਕਾਂ ਦੀ ਲੜਾਈ ਲੜੀ, ਅੱਜ ਕਿਤੇ ਨਾ ਕਿਤੇ ਉਹ ਲੋਕ ਵਾਪਸ ਆ ਰਹੇ ਨੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆ ਰਹੇ ਨੇ। ਸੋ ਧੰਨਵਾਦ ਤੁਹਾਡੇ ਸਰ। ਤਾਂ ਬਿਲਕੁਲ, ਸਾਡੇ ਨਾਲ ਹੋਰ ਵੀ ਲੋਕ ਇੱਥੇ ਆ ਰਹੇ ਨੇ। ਬਾਈ ਕਿੱਥੋਂ ਆਏ ਤੁਸੀਂ? ਦਸੂਆ ਤੋਂ ਜੀ। ਦਸੂਆ ਤੋਂ ਆਏ ਤਾਂ ਕਿਵੇਂ ਲੱਗਦਾ ਹੈ ਕਿ ਸੁਖਪਾਲ ਸਿੰਘ ਖਹਿਰਾ ਦਾ ਹੁਣ ਹਿਰਾਸਤ ਵਿੱਚ ਲੈ ਗਿਆ, ਪੂਰੇ ਪੰਜਾਬ ਤੋਂ ਲੋਕ ਆ ਰਹੇ ਨੇ, ਅਤੇ ਦਸੂਆ ਤਾਂ ਮੇਰੇ ਖਿਆਲ ਨਾਲ ਪਲੱਥ ਹਲਕੇ ਵਿੱਚ ਪੈਂਦਾ ਵੀ ਨਹੀਂ, ਫਿਰ ਵੀ ਆਏ? ਇਹ ਬਹੁਤ ਲੋਕਾਂ ਦਾ ਪਿਆਰ ਹੈ ਜੀ, ਬਹੁਤ ਬਹੁਤ ਦੂਰ ਤੋਂ ਲੋਕ ਆਏ ਨੇ, ਪਲੱਥ ਤੋਂ ਆਏ ਨੇ ਬਹੁਤ ਬਹੁਤ ਦੂਰ ਤੋਂ ਲੋਕ, ਸਾਰੇ ਪੰਜਾਬ ਤੋਂ ਲੋਕ ਆਏ ਨੇ ਇੱਥੇ, ਜੋ ਉਹਨਾਂ ਨੇ ਯੁਆਪਾਂ ਦੇ ਖਿਲਾਫ ਜਾਂ ਨਵਰੀਤ ਦੇ ਕੇਸ ਦੇ ਵਿੱਚ ਜੋ ਲੜਾਈ ਲੜੀ ਉਹਨਾਂ ਨੇ ਸਰਕਾਰ ਖਿਲਾਫ, ਇਹ ਸਿਰਫ ਉਹਨਾਂ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪੈ ਰਿਹਾ, ਲੋਕਾਂ ਦੀ ਆਵਾਜ਼ ਚੱਕੀ ਹੈ, ਪੰਜਾਬ ਦੇ ਲੋਕਾਂ ਦੀ ਆਵਾਜ਼ ਚੱਕੀ, ਸਿਰਫ ਖਮਿਆਜਾ ਉਸ ਚੀਜ਼ ਦਾ। ਤਾਂ ਬਿਲਕੁਲ, ਮਹਿਲਾਵਾਂ ਵੀ ਪਹੁੰਚੀਆਂ ਨੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ, ਆਏ ਹੋ ਤੁਸੀਂ ਇੱਥੇ? ਕਿੱਥੋਂ ਆਏ ਜੀ? ਅਸੀਂ ਤਲਵੰਡੀ ਕੁੱਕਾ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਪਲੱਥ। ਹਾਂਜੀ, ਕੀ ਕਹਿਣਾ ਚਾਹੋਗੇ ਸੁਖਪਾਲ ਸਿੰਘ ਖਹਿਰਾ ਦੀ ਹਿਰਾਸਤ ਵਿੱਚ ਜਿਹੜੀ ਲਈ ਗਈ ED ਵੱਲੋਂ ਛਾਪਾ ਮਾਰਿਆ? ਇਹ ਬਿਲਕੁਲ ਜੋ ਵੀ ਹੋਇਆ ਬਿਲਕੁਲ ਝੂਠ ਹੋਇਆ, ਇਹਦੇ 'ਚ ਕੋਈ ਸੱਚ ਨਹੀਂ ਹੈਗਾ, ਪਰ ਸੱਚਾਈ ਦੇਣ ਵਾਲਾ ਰੱਬ ਹੈ, ਜੋ ਇਹਨਾਂ ਨੇ ਝੂਠ ਮਤਲਬ ਉਹਨਾਂ 'ਤੇ ਕੇਸ ਬਣਾਏ ਹੋਏ ਆ, ਉਹ ਨਹੀਂ ਇਹਨਾਂ ਨੂੰ ਬਣਾਉਣੇ ਚਾਹੀਦੇ। ਪਲੱਥ ਹਲਕੇ ਦੇ ਲੋਕਾਂ ਨਾਲ ਕੀ ਕਹਿਣਾ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ? ਹਾਂਜੀ, ਪਲੱਥ ਹਲਕੇ ਦੇ ਲੋਕਾਂ ਨਾਲ ਕੀ ਕਹਿਣਾ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ? ਉਹ ਸਭ ਭਾਅ ਜੀ ਦਾ ਸਭ ਪਿਆਰ ਬਣਿਆ ਪਿਆ ਵਾ ਸਾਰਿਆਂ ਨਾਲ, ਇੱਕ ਨਾਲ ਨਹੀਂ, ਉਹ ਭਾਅ ਜੀ ਨੂੰ ਕੋਈ ਮਤਲਬ ਕਿ ਨਹੀਂ ਇਸ ਤਰ੍ਹਾਂ ਦਾ ਸੀ ਜੋ ਇਹਨਾਂ ਨੇ ਕਰ ਛੱਡਿਆ। ਭਾਅ ਜੀ ਬਹੁਤ ਵਧੀਆ ਮਤਲਬ ਕਿ ਇਨਸਾਨ ਹੈ, ਹਰ ਗਰੀਬ ਦਾ ਭਲਾ ਕਰਦੇ ਆ, ਹਰ ਇੱਕ ਵੱਲ ਧਿਆਨ ਕਰਦੇ ਆ, ਪਰ ਆ ਜੋ ਹੋਇਆ ਬਿਲਕੁਲ ਝੂਠ ਹੋਇਆ। ਹਾਂਜੀ ਬਿਲਕੁਲ, ਇੱਥੇ ਸੁਖਪਾਲ ਸਿੰਘ ਖਹਿਰਾ ਦੇ ਆਕੜ ਵਿੱਚ ਪਹੁੰਚੇ ਨੇ। ਭਾਈ ਤੁਸੀਂ ਕਿੱਥੋਂ ਆਏ? ਮੈਂ ਪਿੰਡ ਇਬਰਾਹਿਮਵਾਲ, ਤਹਿਸੀਲ ਪਲੱਥ, ਜ਼ਿਲ੍ਹਾ ਕਪੂਰਥਲਾ ਤੋਂ ਆਇਆ। ਸੁਖਪਾਲ ਸਿੰਘ ਖਹਿਰਾ ਇੱਕ ਜਿਹੜੀ ਬੁਲੰਦ ਆਵਾਜ਼ ਹੈ ਪੰਜਾਬ ਦੀ, ਇਕੱਲੀ ਪਲੱਥ ਹਲਕੇ ਦੀ ਨਹੀਂ, ਇਹ ਪੂਰੇ ਪੰਜਾਬ ਦੀ ਅਤੇ ਸਮੁੱਚੀਆਂ ਇਹ ਪਾਰਟੀ ਤੋਂ ਉੱਠੇ ਉੱਪਰ ਉੱਠ ਕੇ ਇਹ ਜਿਹੜੇ ਕੰਮ ਕਰਦੇ ਨੇ, ਪਾਰਟੀ ਦਾ ਤਾਂ ਹੈਗਾ ਹੀ ਹੈਗਾ, ਪਰ ਇਹ ਇਨਸਾਨੀਅਤ ਦੀ ਗੱਲ ਕਰਦੇ ਨੇ। ਪਰ ਜਿਹੜੀਆਂ ਸਰਕਾਰਾਂ ਨੇ, ਜਿਹੜੀਆਂ ਸਾਡੀ ਸੈਂਟਰ ਸਰਕਾਰ ਹੈ, ਮੋਦੀ ਸਰਕਾਰ, ਉਹ ਜਦੋਂ ਉਹ ਸੁਖਪਾਲ ਸਿੰਘ ਖਹਿਰਾ ਕਿਸੇ ਦੀ ਗੱਲ ਕਰਦੇ ਨੇ ਉਹਨਾਂ ਨੂੰ ਇਹ ਚੁੱਭਦਾ, ਤਾਂ ਫਿਰ ਉਹਦੀ ਬਦਲੇ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫਸਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਬੁਲੰਦ ਆਵਾਜ਼ ਹੈ, ਇਹਦੇ ਨਾਲ ਜਿਹੜੀ ਪਰਸਨਲ ਜਿਹੜੀ ਇਹਨਾਂ ਦਾ ਆਪਣਾ ਵੋਟ ਬੈਂਕ ਬਹੁਤ ਹੈ, ਪਲੱਥ ਹਲਕੇ 'ਚ ਇਹਨਾਂ ਦੀ ਪੂਰੀ ਜਗ੍ਹਾ ਹੈ, ਹੋਰ ਕਿਸੇ ਦੀ ਉੱਥੇ ਕੋਈ ਜਗ੍ਹਾ ਨਹੀਂ। ਬਿਲਕੁਲ, ਪੂਰਾ ਕੋਰਟ ਕੰਪਲੈਕਸ ਅੱਜ ਸੁਖਪਾਲ ਸਿੰਘ ਖਹਿਰਾ ਦੇ ਸਮਰਥਕਾਂ ਦੇ ਨਾਲ ਨਜ਼ਰ ਆ ਰਿਹਾ, ਭਰਿਆ ਨਜ਼ਰ ਆ ਰਿਹਾ। ਬਾਈ ਜੀ ਤੁਸੀਂ ਵੀ ਪਲੱਥ ਤੋਂ ਆਏ, ਕਿੱਥੋਂ ਆਏ ਜੀ ਤੁਸੀਂ? ਅਸੀਂ ਪਲੱਥ ਤੋਂ ਆਏ ਹਾਂ ਜੀ, ਪਲੱਥ ਤੋਂ ਆਏ ਹਾਂ। ਪੂਰੇ ਪੰਜਾਬ ਤੋਂ ਹੋਰ ਵੀ ਬਾਕੀ ਜ਼ਿਲ੍ਹਿਆਂ ਤੋਂ ਆਏ, ਕੀ ਲੱਗਦਾ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਪਹੁੰਚੇ ਨੇ ਇੱਥੇ ਸਾਰੇ ਲੋਕ? ਮੈਂ ਕਿਹਾ ਜੀ ਅੱਜ ਇਹਨਾਂ ਨੇ ਜਿਹੜਾ ਸੁਖਪਾਲ ਸਿੰਘ ਖਹਿਰਾ ਨੂੰ ਅੰਦਰ ਬੰਦ ਕੀਤਾ ਹੋਇਆ ਨਾ, ਉਹਨਾਂ ਦੇ ਵੱਲ ਦੇਖ ਕੇ ਉਹਨਾਂ ਨੂੰ ਤਾਂ ਬੰਦ ਕਰ ਲਿਆ,
ਪਰ ਜਿਹੜੇ ਉਹਨਾਂ ਦੇ ਵੱਲ ਦੇਖ ਕੇ ਜਿਹੜੇ ਖਹਿਰੇ ਬਣੇ ਆ ਉਹਦੇ ਵਾਂਗੂ ਖਹਿਰੇ ਬਣੇ ਆ ਕੋਈ ਹਜ਼ਾਰਾਂ ਲੱਖਾਂ ਖਹਿਰੇ ਜਿਹੜੇ ਆ ਪੈਦਾ ਹੋਏ ਆ ਉਹਨੂੰ ਕਿੱਦਾਂ ਬੰਦ ਕਰ ਲੈਣਗੇ। ਖਹਿਰਾ ਸਾਹਿਬ ਦੀ ਜਿਹੜੀ ਸੋਚ ਹੈ ਨਾ ਇੱਕ ਵੱਖਰੀ ਸੋਚ ਪੈਦਾ ਹੋਈ ਆ, ਉਸ ਸੋਚ ਨੂੰ ਦੇਖ ਕੇ ਅੱਜ ਤੁਸੀਂ ਦੇਖ ਲਓ ਕੋਈ ਮਲੋੜ ਤੋਂ ਆਇਆ, ਕੋਈ ਬਠਿੰਡੇ ਤੋਂ ਆਇਆ, ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ ਗੁਰਦਾਸਪੁਰ ਤੋਂ ਆਇਆ। ਇਹ ਇਕੱਲਾ ਕਿਸੇ ਖਹਿਰਾ ਸਾਹਿਬ ਦਾ ਇਕੱਲਿਆਂ ਦਾ ਕੋਈ ਲੜਾਈ ਨਹੀਂ ਹੈਗੀ, ਇਹ ਪੂਰੇ ਪੰਜਾਬ ਦੀ ਲੜਾਈ ਆ, ਪੰਜਾਬ ਨੂੰ ਜਿਹੜਾ ਪਿਆਰ ਕਰਦਾ ਨਾ ਉਹਦੀ ਲੜਾਈ ਆ। ਅੱਜ ਜੇ ਇਹ ਆਵਾਜ਼ ਜਿਹੜੀ ਹੈ ਨਾ ਖਹਿਰਾ ਸਾਹਿਬ ਨੇ ਚੱਕੀ ਹੋਈ ਆ, ਜੇ ਅੱਜ ਇਹ ਦੱਬੀ ਜਾਂਦੀ ਆ ਨਾ ਤੇ ਗਾਂ ਆਉਣ ਵਾਲੇ ਟਾਈਮ 'ਚ ਕਿਸੇ ਨੇ ਪੰਜਾਬ ਵਾਸਤੇ ਆਵਾਜ਼ ਨਹੀਂ ਚੱਕਣੀ। ਅੱਜ ਜਿਹੜੇ ਲੀਡਰ ਘਰਾਂ 'ਚ ਬੈਠੇ ਆ, ਮੈਨੂੰ ਕਿਸੇ ਨੂੰ ਗੁੱਸਾ ਲੱਗੇ ਮੇਰੀ ਗੱਲ ਦਾ, ਜਿਹੜੇ ਅੱਜ ਲੀਡਰ ਘਰਾਂ 'ਚ ਬੈਠੇ ਆ ਵਾਰੀ ਕਾਕਾ ਤੁਹਾਡੀ ਵੀ ਆਉਣੀ ਆ। ਜੇ ਅੱਜ ਤੁਸੀਂ ਖਹਿਰਾ ਸਾਹਿਬ ਦਾ ਸਾਥ ਨਹੀਂ ਦਿੰਦੇ ਤੇ ਇਕੱਲੇ ਇਕੱਲੇ ਦੀ ਵਾਰੀ ਆਊਗੀ। ਅਕਾਲੀ ਦਲ ਦੇ ਲੀਡਰਾਂ ਦੇ ਉੱਤੇ ਵੀ ਛਾਪਾ ਪੈਣਾ ਸ਼ੁਰੂ ਹੋ ਗਏ ਨੇ ਈਡੀ ਦੇ। ਮੈਂ ਕਿਹਾ ਜੀ ਸਾਰਿਆਂ ਦੀ ਵਾਰੀ ਆਉਣੀ ਆ, ਇਹ ਜਿਹੜੀ ਉੱਪਰੋਂ ਵਾਰੀ ਆਉਣੀ ਕਿ ਉਹਨੇ ਇਹ ਨਹੀਂ ਦੇਖਣਾ ਅਕਾਲੀ ਦਲ ਕਿਹੜਾ, ਕਾਂਗਰਸ ਵਾਲਾ ਕਿਹੜਾ ਵਾ। ਉਹਨਾਂ ਨੇ ਹੌਲੀ ਹੌਲੀ ਪੰਜਾਬ ਦੇ ਵਿੱਚ ਜਿਹੜੇ ਲੀਡਰ ਆ ਉਹਨਾਂ ਸਾਰਿਆਂ ਨੂੰ ਚੱਕਣਾ ਆ। ਇਸ ਕਰਕੇ ਇਕੱਠੇ ਹੋ ਜਾਣ, ਜੇ ਅੱਜ ਖਹਿਰਾ ਸਾਹਿਬ ਦੇ ਨਾਲ ਸਾਥ ਦੇਣਗੇ ਤੇ ਕੱਲ ਨੂੰ ਸਾਰੇ ਲੋਕੀ ਇਕੱਠੇ ਹੋਣਗੇ, ਉਹਨਾਂ ਨੂੰ ਮੂੰਹ ਦਿਖਾਣੀ ਪਊਗੀ। ਪਲਾਥ ਹਲਕੇ ਦੇ ਲੋਕਾਂ ਦਾ ਕੀ ਕਹਿਣਾ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ? ਪਲਾਥ ਹਲਕੇ ਦੇ ਲੋਕ ਜਿਹੜੇ ਆ ਨਾ ਉਹ ਤੇ ਸਾਰਾ ਤਕਰੀਬਨ ਅੱਜ ਸਾਰਾ ਭਲੱਥ ਹਲਕਾ ਇੱਥੇ ਆਉਣ ਨੂੰ ਤਿਆਰ ਸੀਗਾ, ਪਰ ਅਸੀਂ ਉਹਨਾਂ ਨੂੰ ਰੋਕਿਆ ਹੋਇਆ ਕਿ ਤੁਸੀਂ ਇੱਥੇ ਆਉਣ ਦੀ ਲੋੜ ਨਹੀਂ। ਭਲੱਥ ਹਲਕਾ ਜਿਹੜਾ ਆ ਨਾ ਉਹ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੰਨਾ ਪਿਆਰ ਕਰਦਾ ਹੈ ਕਿ ਉਹ ਅੱਜ ਖਹਿਰਾ ਸਾਹਿਬ ਨੂੰ ਇੱਥੇ ਦੱਸਣ ਆਏ ਆ। ਸਿਰਫ ਤੁਸੀਂ ਫਿਕਰ ਨਾ ਕਰੋ, ਤੁਹਾਡਾ ਸਾਰਾ ਹਲਕਾ ਜਿਹੜਾ ਪਿੱਛੇ ਤੁਹਾਡੀ ਵੇਟ ਕਰ ਰਿਹਾ ਵਾ ਤੇ ਕੰਮ ਕਾਰ ਜਿਹੜੇ ਚੱਲ ਰਹੇ ਆ ਤੁਸੀਂ ਇੱਥੋਂ ਹਿਸਾਬ ਲਾਓ। 3 ਮਹੀਨਿਆਂ ਦੇ ਵਿੱਚ ਜੋ ਵਿਕਾਸ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਕੀਤਾ ਆ ਨਾ ਸਾਡੇ ਭਲੱਥ ਹਲਕੇ ਦਾ, 4.5 ਸਾਲ ਸਿਰਫ ਜ਼ੀਰੋ ਸੀਗਾ ਤੇ ਆ ਜਿਹੜੇ 3.5 ਮਹੀਨੇ ਖਹਿਰਾ ਸਾਹਿਬ ਨੇ ਕੰਮ ਕੀਤਾ ਆ, 100 ਕਰੋੜ ਦੇ ਉੱਪਰ ਜਿਹੜੇ ਪ੍ਰੋਜੈਕਟ ਲਿਆਂਦੇ ਆ, ਤੁਸੀਂ ਦੇਖ ਕੇ ਦੇਖੋ ਇੰਨੇ ਜ਼ਿਆਦੇ ਨੀਂਹ ਪੱਥਰ ਰੱਖ ਹੋ ਰਹੇ, ਇੰਨੇ ਕੰਮ ਚੱਲ ਰਹੇ ਆ। ਕੋਈ ਇਹੋ ਜਿਹਾ ਪਿੰਡ ਹੀ ਹੈ ਨਹੀਂ ਭਲੱਥ ਹਲਕੇ ਦਾ ਜਿੱਥੇ ਕੰਮ ਨਹੀਂ ਚੱਲ ਰਿਹਾ, 2-2, 3-3 ਮਿਸਤਰੀ ਲੱਗੇ ਹੋਏ ਆ ਕੰਮ ਚੱਲਣ ਡਿਆ ਵਾ ਤੇ ਨਹਾਰ ਬਦਲੀ ਜਾਣੀ ਆ। ਇਸ ਇਹੋ ਜਿਹੇ ਖਹਿਰਾ ਸਾਹਿਬ ਦੇ ਮਗਰ ਲੋਕੀ ਕਿਉਂ ਨਹੀਂ ਤੁਰਨਗੇ? ਪ੍ਰਤਾਪ ਖਹਿਰਾ ਨੇ ਕਮਾਂਡ ਸਾਂਭੀ ਆ, ਹੁਣ ਪਿੰਡਾਂ ਦੇ ਵਿੱਚ ਜਾ ਰਹੇ ਨੇ, ਅਸੀਂ ਵੀ ਦੇਖ ਰਹੇ ਹਾਂ ਕਿ ਉਦਘਾਟਨ ਵੀ ਕਰ ਰਹੇ ਨੇ ਸੜਕਾਂ ਦਾ। ਬਿਲਕੁਲ ਕਰ ਰਹੇ ਆ ਜੀ, ਲੋਕਾਂ ਨੇ ਮਹਿਤਾਬ ਸਿੰਘ ਖਹਿਰਾ ਨੂੰ ਖਹਿਰਾ ਸਾਹਿਬ ਦਾ ਰੂਪ ਹੀ ਆ, ਪਰ ਉਹਨਾਂ ਦੇ ਨਾਲ ਜਿਹੜਾ ਪੂਰੇ ਵਰਕਰ ਆ ਨਾ ਉਸ ਖਹਿਰਾ ਸਾਹਿਬ ਦੇ ਨਾਲ ਕਮਾਂਡ ਸਾਂਭ ਕੇ ਆਪਣੇ ਆਪਣੇ ਪਿੰਡਾਂ 'ਚ ਕੰਮ ਕਰ ਰਹੇ ਆ। ਖਹਿਰਾ ਸਾਹਿਬ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਫਿਕਰ ਨਾ ਕਰੋ, ਤੁਹਾਡੇ ਕੰਮ ਜਿਹੜੇ ਆ ਉਹ ਹੋ ਰਹੇ ਆ ਸਾਰੇ ਪਿੰਡਾਂ ਦੇ ਵਿੱਚ। ਜਿਹੜੀ ਉਹਨਾਂ ਦੀ ਸੋਚ ਆ ਨਾ, ਮੈਂ ਗੱਲ ਫਿਰ ਉੱਥੇ ਆਉਂਦੀ ਆ, ਜਿਹੜੀ ਉਹਨਾਂ ਦੀ ਸੋਚ ਆ ਨਾ ਉਹਨਾਂ ਦੀ ਸੋਚ ਨੂੰ ਮਾਰ ਨਹੀਂ ਸਕਦਾ ਕੋਈ। ਇਹ ਜਿੱਦਾਂ ਮਰਜ਼ੀ ਉਹਨਾਂ ਦੇ ਐਲੀਗੇਸ਼ਨ ਲਾ ਲੈਣ, ਜੋ ਮਰਜ਼ੀ ਕਰ ਲੈਣ, ਪਰ ਜਿਹੜੀ ਉਹ ਸੋਚ ਪੈਦਾ ਹੋਈ ਆ ਨਾ ਉਹ ਸੋਚ ਨੂੰ ਕੋਈ ਦੱਬ ਨਹੀਂ ਸਕਦਾ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵਾਂ, ਅੱਜ ਜਿਹੜੇ ਸਾਡੇ ਕਿਸਾਨ ਯੂਨੀਅਨ ਦੇ ਆ, ਮੈਂ ਵੀ ਖੁਦ ਕਿਸਾਨ ਯੂਨੀਅਨ ਦੇ ਵਿੱਚੋਂ ਰਿਹਾ ਵਾਂ, ਕਿਸਾਨ ਯੂਨੀਅਨ ਦੇ ਸਾਡੇ ਬੰਦੇ ਕਿਸੇ ਨੇ ਆਵਾਜ਼ ਨਹੀਂ ਚੱਕੀ। ਅਸੀਂ 26 ਤਰੀਕ ਨੂੰ ਜਦੋਂ ਪਹਿਲੀ ਵਾਰੀ ਉੱਥੇ ਗਏ ਸੀ ਨਾ ਦਿੱਲੀ, ਤੇ ਸਾਨੂੰ ਪਾਣੀ ਦੀ ਵੀ ਕਿੱਲਤ ਸੀਗੀ, ਤੇ ਪਹਿਲਾ ਲੀਡਰ ਪੰਜਾਬ ਦੇ ਵਿੱਚੋਂ ਇਹ ਸੀਗਾ 28 ਤਰੀਕ ਨੂੰ ਟਰੱਕ ਪਾਣੀ ਦਾ ਭਰ ਕੇ, ਦੁੱਧ ਦਾ ਟਰੱਕ ਭਰ ਕੇ ਪਹਿਲਾ ਲੀਡਰ ਸੀ ਜਿਹੜਾ ਗਿਆ ਵਾ, ਹੋਰ ਕੋਈ ਲੀਡਰ ਗਿਆ ਵੀ ਨਹੀਂ ਉੱਥੇ, ਤੇ ਰਾਤ ਸਾਡੇ ਨਾਲ ਤੰਬੂ ਵਿੱਚ ਰਾਤ ਕੱਟ ਕੇ ਆਉਂਦੇ ਰਹੇ ਆ। ਇਹਦੇ ਮੂੰਹ ਤੇ ਲਿਖਿਆ ਸੀਗਾ ਕਿ ਕਾਂਗਰਸੀ ਆ, ਅਕਾਲੀ ਆ ਜਾਂ ਕਿਹੜੀ ਆ। ਜਿਹੜਾ ਇਨਸਾਨ ਲੀਡਰ ਤੁਹਾਡੇ ਨਾਲ ਖੜਦਾ ਆ, ਤੁਸੀਂ ਉਹਦੀ ਕੰਮ ਉਹਦੀ ਆਵਾਜ਼ ਤਾਂ ਚੱਕੋ। ਇਹ ਮੈਂ ਤਾਂ ਕਿਸਾਨ ਯੂਨੀਅਨ ਵਾਲਿਆਂ ਨੂੰ ਵੀ ਕਹੂੰਗਾ ਕਿ ਤੁਹਾਨੂੰ ਤੁਸੀਂ ਕੰਮ ਸੇ ਕੰਮ ਉਸ ਬੰਦੇ ਦੀ ਆਵਾਜ਼ ਤਾਂ ਚੱਕੋ, ਪਾਰਟੀ ਦੀ ਆਵਾਜ਼ ਚੱਕਣ ਨੂੰ ਨਹੀਂ ਕਹਿ ਰਹੇ ਅਸੀਂ। ਪਾਰਟੀਆਂ ਛੱਡੋ ਬਾਅਦ ਦੀਆਂ ਗੱਲਾਂ ਵਾ, ਜਿਹੜਾ ਇਨਸਾਨ ਤੁਹਾਡੇ ਨਾਲ ਖੜਾ ਹੋਇਆ ਵਾ, ਤੁਹਾਡੇ ਨਾਲ ਖੜਾ ਹੋ ਕੇ ਲੜਾਈ ਲੜੀ ਆ, ਜਿਹੜਾ ਨਵਰੀਤ ਡਿਬਡਿਬਾ ਆ, ਉਹਦਾ ਇਨਸਾਫ਼ ਵਾਸਤੇ ਕੌਣ ਬੋਲਿਆ? ਕੋਈ ਨਹੀਂ ਬੋਲਿਆ, ਖਹਿਰਾ ਸਾਹਿਬ ਬੋਲਿਆ। ਇਸ ਕਰਕੇ ਸਾਰਿਆਂ ਨੂੰ ਪਾਰਟੀ ਬਾਜ਼ੀਆਂ ਛੱਡ ਕੇ ਇਸ ਟਾਈਮ ਆਪਾਂ ਨੂੰ ਖਹਿਰਾ ਸਾਹਿਬ ਦਾ ਸਾਥ ਦੇਣਾ ਚਾਹੀਦਾ ਆ, ਕਿਉਂਕਿ ਇਹ ਜਿਹੜਾ ਹਮਲਾ ਹੋਇਆ ਨਾ ਸਾਡੀ ਸੋਚ ਨੂੰ ਨੱਪਣ ਵਾਸਤੇ, ਅੱਜ ਇਹ ਖਹਿਰਾ ਸਾਹਿਬ 'ਤੇ ਹਮਲਾ ਹੋਇਆ, ਕੱਲ੍ਹ ਨੂੰ ਦੂਜਿਆਂ ਦੀ ਵਾਰੀ ਵੀ ਤਿਆਰ ਆ, ਮਗਰ ਅੱਜ ਅਕਾਲੀ ਦੀ ਆਈ ਵਾਰੀ, ਹੁਣ ਮਗਰ ਤੁਸੀਂ ਦੇਖ ਲਓ ਇੱਕ ਦੋ ਦਿਨ ਤਾਂ ਹੋਰ ਕਿਸੇ ਦੀ ਵਾਰੀ ਆ ਜਾਣੀ ਆ। ਆਗੂਆਂ ਦੀ ਵੀ ਆ ਸਕਦੀ, ਹਰੇਕ ਦੀ, ਕਿਸੇ ਦੀ ਵੀ ਆ ਸਕਦੀ ਆ, ਕਿਸੇ ਦੀ ਵੀ ਵਾਰੀ ਆ ਸਕਦੀ ਆ। ਐਲੀਗੇਸ਼ਨ ਲਾਉਣੇ, ਨੱਪਣੇ ਉਹਨਾਂ ਨੇ ਹੌਲੀ ਹੌਲੀ ਇਹ ਪ੍ਰਚਾਰ ਕਰਨਾ ਆ ਕਿ ਉਹ ਸਾਡੇ ਵੱਲ ਆਓ, ਬੀਜੇਪੀ ਵੱਲ ਆਓ। ਮੈਂ ਤਾਂ ਕਹਿੰਦਾ ਬੀਜੇਪੀ ਵਾਲੇ ਸਾਡੇ 117 ਜਿਹੜੇ ਹਲਕਿਆਂ 'ਚ ਇਲੈਕਸ਼ਨ ਲੜਨ ਨੂੰ ਫਿਰਦੇ ਆ, ਉਹਨਾਂ ਨੂੰ ਤਾਂ ਕਿਸੇ ਨੇ ਵੜ ਨਹੀਂ ਦੇਣਾ ਪਿੰਡਾਂ ਦੇ ਵਿੱਚ। ਉਹਨਾਂ ਨੂੰ ਕਿਤੇ ਕਈ ਇਹੋ ਜਿਹੀ ਜਗ੍ਹਾ ਵੀ ਆਉਣੇ ਆ ਜਿੱਥੇ ਉਹਨਾਂ ਨੂੰ ਵੋਟਾਂ ਨਿਕਲਣੀਆਂ ਨਹੀਂ ਗਈਆਂ, ਉਹਨਾਂ ਨੂੰ ਬੰਦਾ ਨਹੀਂ ਲੱਭਣਾ ਕੋਈ ਖੜਾ ਕਰਨ ਵਾਸਤੇ। ਇਸ ਕਰਕੇ ਉਹ ਬੀਜੇਪੀ ਵਾਲੇ ਭੁੱਲ ਜਾਣ, ਭਾਵਾਂ ਅੱਜ ਕੈਪਟਨ ਅਮਰਿੰਦਰ ਸਿੰਘ ਆ ਜਾਣ, ਭਾਵਾਂ ਮੋਦੀ ਆਣਗੇ ਇਲੈਕਸ਼ਨ ਇੱਥੇ ਲੜ ਲਏ, ਛਿੱਤਰ ਉਹ ਵਰਨਾ ਇਹਨਾਂ ਨੂੰ ਜਿਹੜਾ ਯਾਦ ਰੱਖਣਗੇ ਪੰਜਾਬ ਦੇ ਵਿੱਚ। ਤਾਂ ਬਿਲਕੁਲ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਸਮਰਥਕ ਪੂਰੇ ਇੱਥੇ ਪਹੁੰਚੇ ਹੋਏ ਨੇ, ਇਹ ਭਲੱਥ ਤੋਂ ਨਹੀਂ ਵੱਖ ਵੱਖ ਜ਼ਿਲ੍ਹਿਆਂ ਦੇ ਉੱਤੇ ਵਿੱਚੋਂ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਇੱਥੇ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ ਉਹਨਾਂ ਦੇ ਸਮਰਥਕ। ਤਾਂ ਉਹਨਾਂ ਨੇ ਕਿਹਾ ਕਿ ਸਿਰਫ ਇੱਕ ਮਹਿਤਾਬ ਸਿੰਘ ਖਹਿਰਾ ਨੇ ਜਿਸ ਤਰੀਕੇ ਨਾਲ ਕਿਹਾ ਕਿ ਇੱਕ ਸਿਆਸੀ ਰੰਜਿਸ਼ ਕਰਕੇ ਸਿਆਸੀ ਤੌਰ 'ਤੇ ਖਤਮ ਕਰਨ ਲਈ ਸੁਖਪਾਲ ਸਿੰਘ ਖਹਿਰਾ ਨੂੰ ਨਿਸ਼ਾਨਾ ਬਣਾਇਆ,